ਕਿਸਾਨਾਂ ਦੇ ਮਾਮਲੇ ਦੇ ਵਿੱਚ ਹੁਣੇ ਹੁਣੇ ਇੱਕ ਵੱਡੀ ਖਬਰ ਆਈ ਹੈ ਕਿ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ MLA ਨੇ ਗਿੱਦੜਬਾਹਾ ਦੇ ਦਿੱਲੀ ਜਾਣ ਲਈ ਚੱਲੇ ਸੀ ਟਰੈਕਟਰ 'ਤੇ ਅਤੇ ਉਹਨਾਂ ਨੂੰ ਸਰਦੂਲਗੜ੍ਹ ਬੜਾ ਬਾਰਡਰ ਆ ਹਰਿਆਣੇ ਦਾ ਸਰਦੂਲਗੜ੍ਹ ਉੱਥੇ ਰੋਕ ਕੇ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹਰਿਆਣਾ ਪੁਲਿਸ ਨੇ ਅਤੇ ਉਹਨਾਂ ਦੇ ਨਾਲ ਜਿਹੜੀ ਟੀਮ ਸੀ ਉਹਨਾਂ ਨੂੰ ਵੀ ਰੋਕ ਲਿਆ ਬਾਕੀ ਜਿਹੜੀ ਕਿਸਾਨਾਂ ਦੀਆਂ ਜਥੇਬੰਦੀਆਂ ਸੀ ਉਹਨਾਂ ਨੂੰ ਦਿੱਲੀ ਲਈ ਰਵਾਨਾ ਹੋਣ ਦਿੱਤਾ ਗਿਆ ਪਰ ਇਹਨਾਂ ਦੋਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਇਹ ਹੁਣੇ ਹੁਣੇ ਖਬਰ ਆਈ ਹੈ ਬ੍ਰੇਕਿੰਗ ਇਹ ਹਰਿਆਣਾ ਪੁਲਿਸ ਰੋਕ ਰਹੀ ਹੈ ਉਨਕੋ ये हरियाणा पुलिस ने रोक लिया है यहाँ से आगे नहीं दिया जाने जा रहा है इन्होंने गिरफ्तार कर लिया गया थे ਹਰਿਆਣਾ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ ਇੱਥੇ ਅਤੇ ਆ ਬਾਕੀ ਜਿਹੜੇ ਟਰੈਕਟਰ ਨੇ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ ਸਿਰਫ ਅਤੇ ਸਿਰਫ ਰਾਜਾ ਵੜਿੰਗ ਨੂੰ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਇੱਥੇ ਕੋਈ ਨਾ ਕੋਈ ਅੱਗੇ ਖਦਸ਼ਾ ਹੈ ਕਿ ਕੋਈ ਘਟਨਾ ਵਾਪਰ ਸਕਦੀ ਹੈ ਅਤੇ ਇਸ ਨੂੰ ਦੇਖਦੇ ਹੋਏ ਇਹਨਾਂ ਨੂੰ ਰੋਕ ਲਿਆ ਗਿਆ ਇੱਥੇ ਅਤੇ ਆ ਦੇਖ ਸਕਦੇ ਹੋ ਤੁਸੀਂ ਉਹਨਾਂ ਨੇ ਵੜਿੰਗ ਸਾਹਿਬ ਨੂੰ ਦਿੱਲੀ ਜਾਣ ਤੋਂ ਰੋਕ ਲਿਆ ਇੱਥੇ ਅਤੇ ਪਰ ਵੜਿੰਗ ਸਾਹਿਬ ਵਜਦ ਨੇ ਕਿ ਮੈਂ ਦਿੱਲੀ ਜਾਣਾ ਹੀ ਜਾਣਾ ਇਸ ਤੋਂ ਇਲਾਵਾ ਪੰਜਾਬ ਦੇ 4 ਹੋਰ ਵਿਧਾਇਕ ਵੀ ਦਿੱਲੀ ਜਿਹੜੇ ਪਹੁੰਚ ਗਏ ਸੀ ਉਹਨਾਂ ਨੂੰ ਵੀ ਉੱਥੋਂ ਦਿੱਲੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ